الى يوم الدين. رب اجعلها لي صدري ويسر لي امري واحلل عقدة من لساني يفقهوا قولي. اما بعد فقد قال رسول الله صلى الله عليه واله وسلم أرى في أهل بيت أبدو من أعداء أهل بيت. صلوات أهل محمد خالق الكائنات بحق محمد وآل محمد تسان تمام مؤمنين ومؤمنات دا اس مجلس چون آیا قبول فرمائے. مومنین دے آپس وچ اتفاق بحال رہن, کوئی غصہ کوئی علامہ کوئی گلا غیبت ایک میرے حق وچ نہ ہوے دنیا. اور میرا اللہ ان مومنین دے رزق و مال وچ برکت عطا فرمائے, اور میرا اللہ انہاں دے مرحومین نو خالق جنت الفردوس عطا فرمائے. کیونکہ مرحومین دا تے پتہ تے مرن تو بعد لگدی نہیں, جے انہاں دے وارث مدینے وچ بیٹھے ہوئے یار ہاں پر آواں نہ سمجھی میں انہاں نے تے پوچھن دی لوڑ ہی کائیں نہیں, تے سارے گئے بیٹھے ہوندا ہے. جنہاں دا کوئی نہ ہوے یا کوئی ولی وارث نہ ہوے تو بیٹھے ہوندے آخنا پہنتا ہے کوئی فاتحہ کوئی کلام کوئی قرآن کوئی پڑھو وہ تو تھوڑی بات بہت کچھ پڑھا گیا تو کچھ نہیں چھوڑی. جی ہاں جی واقعی ایسا کچھ نہیں چھوڑے ہوں بجنے ہاں جی کرنے ہاں جی میرے اللہ انہوں نے ثواب انہوں نے سارے رشتے دار نے روح نو بک دو. ہاں کتنا کتنا جی جتنا جتنا بنتا ہے پھر میں تو ایک قرآن پڑھیا اترا دفعہ قول شریف پڑھیا چھ دفعہ تو قول شریف پڑھیا اترا دفعہ قول شریف پڑھا نال وہ بنیا تقریباً 600 مرتبہ وہ 600 مرتبہ بنتا تو تسان جڑا قول پڑھیا ایک دفعہ وہ بنتا ہاں کم از کم 50 دفعہ ایک دفعہ ایک بار کول شریف 50 نو 10 نال ضرب دیو تو وہ 10 5 50 5000 وہ بنتا 600 وہ بنتا ہے تے جڑی ایک فاتحہ پڑھی آئی وہ ایک دے بدلے 10 ہے. واہ واہ 1000 وہ بنتا ہے تے ہن 3000 نو کیویں کیویں بننا نے اُتے کتنا دیونا نے انہاں نو کتنا دیونا نے او میرا اللہ اتنا درجہ فرمایا میں ایک دے بھی کی تو ہیں تو سب بدبخت نہ کچھ کرو وہ تو سکھتا رہا ہے تھوڑی بات وہ تو آتا رہا جو میں رات انہیں ٹکڑ پہ کہتے ہیں نہ میرے نام کا کر کے کہتے ہیں تو میں ثواب مل بن جائے ہر مرن والے کا روح آ پہ جو میں رات گھر بوڑھے منیر دت یہ معصومین دے فرمان ہیں جڑے سنیندا بیٹھے نہ کوئی تلی باٹویں گل ہے نہ کہ سنی سنائی ہوئی اپنی محنت وہ گلیں پہ سنے نا مومنین مرحومین دے روح آدھے مایوس ہو کے ہٹ جے کہیں جو کچھ ہویا تو وہ بس فخر کریں اپنے مونا مجھے مجدن دے وچ ویکھو جی اج میرے نام دے اتنا جناب نا آج ختم پڑھا کے بھیجا ہے حلوہ بنایا نے آج میرے نام دے سیویاں دیتی ہیں نہیں آج اتنی روٹیاں پکائیاں نے آج اتنے مسکینہ نو کھانا کھوایا نہیں آج اتنے مسکینہ نو اتنے پیسے دیتے نہیں کہیں مچوں ننگ کپڑے پوائے نہیں تو مباہات کریں دا فخر کریں دا سارے مجھتے ہیں کہ تو سی وہ اگوات بیڑا مو کر کے دے تو کچھ نہیں کی تا دھر دکان تو کچھ نہیں کی تا آج اتا پہن کوئی بنا کے دے آیا سے آج اتا لٹ ماری بھی کیتی آئی دیرہ ترلا کریں دے رہا دے بھائی انہاں دا کچھ بان بنی اصا تو ایک تو دہ ہی بنے رہے ہیں ڈنڈی بنے رہے ہیں چوری بھی کرے سارا کچھ کیتا لیکن ان کوئی ذریقہ شاہی
ਉਹ ਪਕੜਵਾ। ਪਰ ਮੈਨੂੰ ਤਰਾਏ ਚੀਜ਼ਾਂ ਉਸਦੇ ਸਾਹਮਣੇ ਆਉਂਦੀਆਂ, ਮਰਨ ਵਾਲੇ ਦੇ ਸਾਹਮਣੇ ਤਰਾਏ ਚੀਜ਼ਾਂ। ਜਦੋਂ ਉਹ ਰੂਹ ਕਬਜ਼ ਕਰਨ ਦੇ ਕਾਬਿਜ ਆਉਂਦਾ ਤੇ ਅੱਖੀ ਤਾਰੀ ਬੱਧੀ ਪਈ ਆਉਂਦੀਆਂ, ਉਹ ਤਰਾਏ ਚੀਜ਼ਾਂ ਸਾਹਮਣੇ। ਸਭ ਤੋਂ ਪਹਿਲੇ ਉਸਦੇ ਪੋਤਰ ਆਉਂਦੇ ਨੇ, ਪੋਤਰ ਆਪਣੇ ਮਰਨ ਵਾਲੇ ਦੇ ਪੋਤਰ। ਪੁੱਤਰਾਂ ਨੂੰ ਵੇਖ ਕੇ ਆਦਾ ਤੁਹਾਡੇ ਨਾਲ ਯਾਰ ਮੈਂ ਚੰਗਾ ਹੀ ਕੀਤਾ, ਤੇ ਮੈਂ ਉਹਨਾਂ ਨੂੰ ਵਹਿੰਦਾ ਪਿਆ, ਕੁਝ ਮੇਰਾ ਔਖਾ ਜਿਹਾ ਟਾਈਮ ਹੈ, ਕੁਝ ਕਰ ਸਕਦਾ ਮੇਰੇ ਨਾਲ? ਉਹਨਾਂ ਕਿਹਾ ਬਾਬਾ ਅੱਜ ਤੂੰ ਤੈਨੂੰ ਹੁਸਲ ਦਿਵਾ ਕੇ ਟੁੱਟੇ ਸਾਂ, ਤੇ ਬੰਦੇ ਮੰਜੀ ਚੱਕ ਜਾਵੇ ਸੀ ਕਬਰਿਸਤਾਨ 'ਚ ਪਹੁੰਚੇ ਸਾਂ, ਉੱਤੇ ਮੁੜਦੇ ਮੰਜੀ ਚਾ ਕੇ ਕਬਰਿਸਤਾਨ 'ਚ ਲੈ ਆਵੇ ਸਾਂ, ਉੱਥੋਂ ਮੁੜ ਹੇਠਾਂ ਲਏ ਸਾਂ ਚਾਰ ਬੰਦੇ, ਤੇ ਬੰਦਿਆਂ ਦੇ ਜ਼ਰੀਏ ਕਬਰਿਸਤਾਨ ਰਹਿੰਦੇ ਸਾਂ। ਉਹ ਅੱਗੇ ਚਾ ਕੇ ਹੇਠ ਲੈਣ ਪੈਸੇ, ਅਤੇ ਬਸ ਅੱਗੋਂ ਗੜੇ ਛੜੇ ਸਿਰ ਦੇ ਕੇ ਬੰਦ ਕਰ ਦਿੱਤਾ, ਅਤੇ ਅੱਗਾ ਤੂੰ ਜਾਣ ਦੇ ਕੰਮ ਜਾ, ਬਸ ਉਹਨਾਂ ਕਹਿੰਦੇ ਹੋਰ ਕੀ ਕਰਨਾ, ਕੁਝ ਮੇਰੇ ਨਾਲ ਬਸ ਹੀ ਕੁਝ ਚਲੋ ਵਜੋਂ ਅੱਲਾ ਨੂੰ ਸਭ ਮੁੜ ਦੇ ਆਉਂਦੀ ਮਾਲ ਦੌਲਤ ਜਿਹੜੀ ਇਕੱਠੀ ਕੀਤੀ। ਉਹ ਮੇਰੀ ਦੌਲਤ ਮੈਂ ਤੈਨੂੰ ਬਹੁ ਔਖਾ ਇਕੱਠਿਆਂ ਕੀਤਾ, ਹਰਾਮ ਹਲਾਲ ਦੇਰੀ ਨਾ ਡਿੱਠਾ, ਕੁਝ ਕਰੇ ਤੋ ਮੇਰੀ ਮਦਦ। ਉਹ ਆਖਦੇ ਆਪ ਪਿਆ ਕੀਤਾ ਯਾਰ, ਕੋਈ ਨਾ ਆਖਿਆ ਤੂੰ ਇੱਕ ਦੇ ਦਾਹ ਬਣੇ ਦਾ ਰਿਹਾ, ਅਸੀਂ ਵੀਹ ਲਿਖੀਆਂ ਰਹੀਆਂ ਸਮੇਂ ਰਵਾਈ ਛੁੜਾਵਣਾ ਅਮਲ ਆਈ, ਜੇ ਕੋਈ ਕੀਤਾ ਜਾਂ ਤਾਂ ਬਚਕੋ ਸੀ, ਨਹੀਂ ਤਾਂ ਬਸ ਮੌਲਾ ਮੌਲਾ ਬਾਹਰ ਸੂਰਤ ਜੀਦੂ ਕਿਦੂ ਨਾ ਉਮੀਦ ਹੋ ਪੈਂਦਾ। ਮੈਂ ਗੱਲ ਨੂੰ ਮੁਕਾਵਾਂ ਲੰਬੇ ਨੌ ਵਜੇ, ਜੀਦੂ ਕਿਦੂ ਨਾ ਉਮੀਦ ਹੋ ਕੇ ਬਸ ਆਪਣੀ ਔਲਾਦ ਨੂੰ ਵੇਖਦਾ। ਉਹ ਪੁੱਤਰਾ ਤੁਹਾਡੇ ਵਾਸਤੇ ਬੜੀਆਂ ਮਿਹਨਤਾਂ ਕੀਤੀਆਂ, ਤੁਹਾਡੀ ਵਾਸਤੇ ਬੜੇ ਤਰਲੇ ਕੀਤੇ ਹੈ, ਕੁਝ ਕਰੇ ਸੋ ਮੇਰੇ ਨਾਲ? ਹਾਂ ਨਾ ਕਿ ਬੜਾ ਕੁਝ ਕਰਦਾ ਬਾਬਾ, ਅਸਾਂ ਤੇਰੇ ਨਾਲ ਇਹ ਕਰਦਾ ਬਈ ਜਿਸੇ ਤੇਰੀ ਜੁੱਤੀ ਸਾਨੂੰ ਪੂਰੀ ਆ ਗਈ ਨਾ, ਅਸਾਂ ਉਸੇ ਉਸੇ ਪੈਰ ਕੇ ਦੇਖਾਂ ਦੇਖਦਾ ਹੁਣ ਬਾਬੇ ਦੀ ਜੁੱਤੀ ਸਾਨੂੰ ਪੂਰੀ ਹੈ, ਅਤੇ ਬਾਬਾ ਸਾਡੇ ਨਾਂ ਕਰ ਜਿਹੜਾ ਕੁਝ ਹੈ ਜੇ ਤੈਂ ਲੰਬੇ ਕੀਤੀ ਤਾਂ ਉਹ ਦੂਆ ਤਰੀਕਾ, ਅਤੇ ਜੇ ਕਰ ਛੁੜੀ ਹੋਈ ਤਾਂ ਬਿਸਮਿਲਲਾ। ਇਹਦਾ ਮਤਲਬ ਇਹ ਜਾਣੀ ਮੇਰਾ ਭਾ ਲਾਇਕ ਹੀ ਤਾਂ ਮੇਰੇ ਕੋਲ ਲਵੋ, ਉਹਨਾਂ ਕਹਿੰਦੇ ਤੈਂ ਨਾਲ ਲਾਵਾਂਗੇ ਵਿਧਾ ਹੀ ਦੇ ਚਲ ਬਾਹਰ ਥੋੜ੍ਹਾ ਦੇ ਛੁੜੇ ਦਾ ਕਿ ਕੁਝ ਮੇਰੇ ਨਾਲ, ਉਹਨਾਂ ਕਿ ਕੁਝ ਵੀ ਨਹੀਂ ਅੱਗਾ ਆਪਣੇ ਅਮਲਾ ਛੋੜਾ ਹੋਣਾ। ਨਹੀਂ ਇਸ ਮਜ਼ੂ ਨੂੰ ਸੁਣਨ ਦਾ ਹੱਕ ਵੀ ਨਹੀਂ ਹੈ ਜਿਵੇਂ ਤੁਸੀਂ ਸੁਣਦੇ ਬੈਠੇ, ਇਹਦੇ ਨਾਲ ਤਰ ਲੋ ਕੇ ਇੱਧਰ ਆਤਾ ਵਾਹ ਵਾਹ ਤੇ ਚਸਦੀ ਨਹੀਂ, ਇਹਦਾ ਫਿਰ ਆਖਰੀ ਤਾਲੁਕ ਸੁਣਨ। ਜਿਸ ਵੇਲੇ ਸਾਰਿਆਂ ਤੋਂ ਨਾ ਉਮੀਦ ਹੋ ਕੇ ਪਾਏ ਹੋ ਕੇ ਇਕੱਲਾ, ਹੁਣ ਅੱਗੂਆਂ ਦੇ ਅਮਲ ਆਪਣੇ, ਉਹ ਬੰਨੀ ਰੋਟੀ ਨਮਾਜ਼, ਉਹ ਕਦੀ ਨਾ ਕਦੀ ਇੱਕੋ ਜਿਹਾ ਰੋਜ਼ਾ, ਉਹ ਕਦੀ ਕੋਈ ਅੱਲਾ ਦੇ ਨਾਂ ਤੇ ਕੋਈ ਖੈਰਾਤ ਜਾਂ ਕੋਈ ਥੋੜ੍ਹੀ, ਇਹ ਅਮਲ ਆਂਗੂਆਂ ਉਹ ਅਮਲ ਉਹਦੇ ਆਣ ਕੇ ਸਲਾਮ ਦਿੰਦੇ, ਅਸਲਾਮ ਵਾਲੇਕੁਮ, ਵਾਲੇਕੁਮ ਅਸਲਾਮ, ਹਾਂਜੀ ਕੀ ਆ ਰਹੇ ਬਾਈ ਆ ਫੇਰੇ ਠੀਕ ਹੋ ਬਾਬਾ ਜੀ ਤੇਰੇ ਅਮਲ ਆ, ਅੱਛਾ ਨਮਾਜ਼ ਉਹ ਜਿਹੜੀ ਚੱਕੀ ਸਮਝ ਕੇ ਪੜ੍ਹਦਾ ਹਾਂ ਮੈਂ ਰੋਜ਼ਾਂ ਇਹ ਹੱਜ ਜ਼ਕਾਤ ਵਗੈਰਾ, ਤੂੰ ਜੇ ਕਹਿੰਦਾ ਅਸੀਂ ਤੇਰੇ ਨਾਲ ਅਮਲ ਕਰਨ ਦੀ ਸ਼ੀਲਿਆ ਸੀ, ਸਾਨੂੰ ਅੱਲਾ ਤੇਰੇ ਨਾਲ ਚੰਗਾ ਹੀ ਰੱਖੇ, ਔਰ ਅਸੀਂ ਹਿੱਕ ਦੇ ਦਾਹ ਲਿਖੀਂਦੇ ਰਹੇ ਹਾਂ। ਹੁਣ ਮੈਂ ਤੁਹਾਡੇ ਮੂੰਹ ਸ਼ਰਮਸਾਰ ਹਾਂ, ਮੈਂ ਤੁਹਾਡੇ ਨਾਲ ਕੁਝ ਨਹੀਂ ਕੀਤਾ, ਕੁਝ ਤੁਸੀਂ ਕਰੇ ਸੋ ਆ ਮਾਲ ਆਖਦੇ ਤੈਂ ਕੁਝ ਨਹੀਂ ਕੀਤਾ, ਅਸਾਂ ਇੱਕ ਦੇ ਦਾਹ ਲਿਖੀਂਦੇ ਰਹੇ, ਤੈਂ ਨਮਾਜ਼ਾਂ ਦਾਹ ਬਣੀਆਂ ਅਸਾਂ ਸੌ ਬਣੀਆਂ, ਤੈਂ ਰੋਜ਼ਾ ਹਿੱਕ ਰੱਖਿਆ ਅਸਾਂ ਦਾਹ ਬਣੀਆਂ, ਤੈਂ ਹਜ ਇੱਕ ਕੀਤੀ ਅਸਾਂ ਸੱਤਰ ਕੀਤੀ, ਜੇ ਹੁਸੈਨ ਦੀ ਮੁਹੱਬਤ ਆ ਗਿਆ ਮੇਰਾ ਨਹੀਂ ਸੁਣਿਆ, ਕੁਝ ਥੋੜੀਆਂ ਸੁਣਿਆ ਨਹੀਂ ਸਮਝਿਆ ਸੁਣਿਆ, ਇਹ ਹਜ਼ਰਤ ਸਾਹਿਬ ਆਪਣੇ ਧੀ ਦੇ ਘਰ
ਯਾਨੀ ਮੁਸਲਮਾਨਾਂ ਦਾ ਪਹਿਲਾ ਖਲੀਫਾ ਆਪਣੀ ਬੇਟੀ ਦੇ ਘਰ ਆ ਗਿਆ। ਉੱਤੋਂ ਹੁਸੈਨ ਆ ਗਏ, ਛੋਟੇ ਹੈ ਜਨਾਬ ਹੁਸੈਨ, ਚਾਰ ਪੰਜ ਸਾਲ ਦੇ। ਇੱਕ ਮੌਲਾ ਰਸੂਲ ਪਾਕ ਨੇ ਹੁਸੈਨ ਨੂੰ ਜਚਾਇਆ ਅਤੇ ਸੀਨੇ ਨੂੰ ਜਮਾਇਆ, ਸੀਨੇ ਦੇ ਅਤੇ ਵੇਖਣਾ ਸ਼ੁਰੂ ਕਰ ਦਿੱਤਾ। ਉਹਨੂੰ ਖਲੀਫਾ ਸਾਹਿਬ ਬੈਠੇ ਬੈਠੇ ਹੁਸੈਨ ਦੇ ਇੱਦਾਂ ਹੀ ਪਾਕ ਰਸੂਲ ਰਸੂਲ ਇੱਦਾਂ ਹੀ ਬੈਠੇ, ਪਰ ਮੂੰਹ ਹੀ ਨਹੀਂ ਪੈਂਦੇ। ਆਖਿਰ ਬੀਬੀ ਹੋਈ ਬੋਲ ਪਏ ਸਾਡੇ ਅੰਮਾ ਹੋਈ ਕਿ ਬਲਾ ਬਾਬੇ ਹੋਈ ਵੀ ਆਏ ਬੈਠੇ ਨੇ, ਕੋਈ ਇਹਨਾਂ ਦੇ ਨਾਲ ਵੀ ਗੱਲ ਕਰੋ। ਆ ਫਿਰ ਮੈਂ ਤੈਨੂੰ ਕਰੇ ਤਾਂ ਕਰ ਲੈ ਤਾਂ, ਤੈਨੂੰ ਨਹੀਂ ਪਤਾ ਹੁਸੈਨ ਦੇ ਵੇਖਣ ਨਾਲ 10,000 ਦਾ ਸਵਾਬ ਮਿਲਦਾ। جناب خلیفہ فرمیندے بیٹا بس کر، جی تو بدھی گیا تو ہو سکتا ہے قیامت تائیں پھر بھی کاج رہے۔ اتنا سواب مولا امام حسین کی اچھا، باقی ساریاں جتنیاں عبادتاں ہیں اپنے اپنے مقام تے، یہ ہستی جدا میں گل کرنا چاہنا اج جنہاں دا ہن مطلب ہے شبیہ وی ہونی ہے، انہاں دا ایک لقب ہے باب الحوائج۔ حوائج حاجتاں دا دروازہ، اور ایک لقب ہے انہاں دا کمرے بنی ہاشم کمر چن نو سدے دے، چن کمر تے بنی ہاشم یعنی بنی ہاشم دا چن۔ شریف ہوں سونے دے سارے ہیں، اس ایک دا لقب کمرے بنی ہاشم کیوں بنیا؟ حالانکہ ایک دوسرے سونے ہیں۔ اور جناب سجاد تے زین العابدین دے متعلق خود میں آپ پڑھی بیٹھا بہت ساری کتاباں، جہد کتابیں باہر نماز جماعت پڑھے نا جناب عباس تے جناب سجاد تے فارغ ہوئے نا مقامی باشندے سنیندے رہندے ہیں عباس کیڑا تے سجاد کیڑا، پہچان نہ ہی ہونی، ایک باڈی ایکو قد ایکو وجود ایکو حسن خوبصورتی، یعنی تھی خود اندازہ لاؤ بھائی چند تو یہ سارے ہائے نہیں ہائے، جنہ 14 دے وچوں وکھرا چند سدوایا ہے وہ عباس عباس۔ جناب امیر المومنین نے حضرت عقیل نے فرمایا ایک دن، اے سمجھو بھائی برا ہیں مولا امیر دے، اے نصاب بڑے ہیں نسبا نوں سمجھتے ہیں بھائی فلانے دا خاندان کیویں فلانے دا کیویں نصاب بہت ہے۔ مولا نے فرمایا بھائیان میں ایک شادی کرنا چاہنا، میں ایک اپنے آمن والا وقت پہ چلے نا بھائی تھوڑا تھوڑا مذہب شروع ہو گئے، ہاں یہ رات ہی مذہب دیا اللہ قبول کرے تھے۔ میرے پتر تے ایک وقت آنا ہے حسین تے، میں نہ اس واسطے میرے پتر دی مدد واسطے کوئی ایو جی خاندان دس بھائی جس دا او بیٹا مر سکتا ہوئے ہٹ نہ سکتا ہو۔ جناب عقیل نے بڑے فخر نال دسیا، ارے بھائی دسیا تو دیر نال ہی بخیر جانی وقت ہے، وہ ایکو خاندان ہے کلابیہ، اس دے وچ ہستیاں ہیں جتھے تیری شادی ہوئے، انشاءاللہ امید ہے کہ او حسین نو انج محفوظ رکھسی
ਜਿਵੇਂ ਸ਼ਹਿਰ ਦੀਆਂ ਮੱਖੀਆਂ ਆਪਣੇ ਛੱਤੇ ਨੂੰ ਮਹਿਫੂਜ਼ ਰੱਖਦੀਆਂ। ਚਨਾਚੇ ਤਲਾਸ਼ ਕੀਤਾ ਗਿਆ, ਇਹ ਆਪਣੇ ਇਲਾਕੇ ਦੇ ਅਰਾਨ ਅਜ਼ਾਨ ਦੋ ਨਾਂ ਜਨਾਬੇ ਅੱਬਾਸ ਦੇ ਯਾਨੀ ਨਾਨੇ ਦੇ, ਇਹ ਚੰਗੇ ਬੜੇ ਰਈਸ ਵੀ ਹੈ ਇਲਾਕੇ ਦੇ, ਜ਼ਿਮੀਦਾਰ ਵੀ ਹੈ, ਉਹ ਪਰਿਹਾਰ ਵੀ ਬੜੇ ਹੈ, ਗੱਲਾਂ ਛੱਲਾਂ ਇਹਨਾਂ ਦੀਆਂ ਮਣੀਆਂ ਦੀਆਂ ਸੁਣੀਆਂ ਦੀਆਂ ਇਲਾਕੇ ਦੀ, ਇਹ ਫਿਰੇ ਕਰਦੇ ਹੈ, ਫੈਸਲਾ ਕਰਦੇ ਹੈ। ਜਨਾਬ ਅਕੀਲ ਨੇ ਰਿਸ਼ਤਾ ਪੇਸ਼ ਕੀਤਾ, ਉਹ ਬੜੇ ਖੁਸ਼ ਹੋ ਗਏ, ਹੋ ਗਿਆ ਰਿਸ਼ਤਾ, ਸ਼ਾਦੀ ਹੋ ਗਈ। ਪਾਕ ਸੈਣ ਤੋਂ ਬਾਅਦ ਇਹ ਪਹਿਲੀ ਸ਼ਾਦੀ ਹੈ, ਇਹਨਾਂ ਦਾ ਨਾਂ ਹੈ ਜਨਾਬ ਦਾ ਫਾਤਮਾ। ਸੁਭਾਨ ਅੱਲਾਹ, ਤਾਰੀਖ ਚ ਲਿਖਿਆ ਬੀਬੀ ਡੋਲੀ ਲੱਥੀ ਦਰਵਾਜ਼ੇ ਤੇ ਨਹੀਂ ਲੱਥੀ, ਉੱਥੇ ਜੁੱਤੀ ਦੀ ਵਾਲੀ ਜਾ ਦੇ ਮੱਥਾ ਰੱਖਿਆ, ਪੇਸ਼ਾਨੀ ਪੇਸ਼ਾਨੀ ਰੱਖੀ, ਔਰ ਪੇਸ਼ਾਨੀ ਰੱਖ ਕੇ ਫਿਰ ਮੈਂ ਦਰਵਾਜ਼ਾ ਜ਼ਹਰਾ ਤੂੰ ਗਵਾ ਰਹੇ, ਮੈਂ ਤਾਂ ਇੱਥੇ ਪੈਰ ਨਹੀਂ ਰੱਖੇ, ਮੈਂ ਤਾਂ ਇੱਥੇ ਪੇਸ਼ਾਨੀ ਰੱਖੀ, ਤੂੰ ਇਸ ਕਾਬਿਲ ਹੈ ਕਿ ਤੇਰੇ ਤੇ ਪੇਸ਼ਾਨੀ ਹੋਵੇ, ਪੈਰ ਨਾ ਹੋ, ਗਵਾ ਰਹੇ। ਸ਼ੈਣੀ ਆ ਗਈਆਂ ਨਾ ਉਹ ਬੀਬੀ ਮਸਨਤ, ਪਰਮਾਇਆ ਮੈਂ ਤੁਹਾਡੀ ਕਨੀਜ਼ ਬਣ ਕੇ ਆਈ ਹਾਂ, ਨੁਕਰਾਣੀ ਬਣ ਕੇ ਆਈ ਹਾਂ, ਇਹਨਾਂ ਮਸਨਾਂ ਦੇ ਸਵਣ ਦੇ ਕਾਬਿਲ ਯਾਦ ਕਰ ਸੂ ਮੈਂ, ਯਾਦ ਸਹਿਲਾ ਬੇ ਯਾਰੋ ਕਹੀਆ ਪਾਕ ਸਹਿਣ ਦੀਆਂ ਧੀਆਂ, ਮੈਂ ਤਾਂ ਤੁਹਾਡੀ ਨੁਕਰਾਣੀ ਬਣ ਕੇ ਆਈ ਹਾਂ। ਅੱਲਾਹ ਅਕਬਰ, ਬਸ ਪੁੱਤਰਾਂ ਤਾਈਂ ਗੱਲ ਪਹੁੰਚ ਗਈ, ਮਾਲਾ ਤਾਈਂ ਗੱਲ ਪਹੁੰਚ ਗਈ, ਜਨਾਬ ਅਮੀਰ ਅੱਲਾਹ ਸਲਾਮ ਨੂੰ ਮਸਜਿਦ ਚ ਇਤਲਾਹ ਮਿਲੀ, ਯਾ ਅਲੀ ਅੱਲਾਹ ਕੋਈ ਬਹੁਤ ਚੰਗਾ ਪੁੱਤਰ ਦਿੱਤਾ ਈ, ਤੇ ਕੋਈ ਵੱਡਿਆਂ ਮੁਕਦਰਾਂ ਅੱਲਾਹ ਪੁੱਤਰ ਈ, ਤੇ ਕੋਈ ਵੱਡਿਆਂ ਬਖਤਾਂ ਅੱਲਾਹ। ਫਿਜ਼ਾ ਬੈਠੀ ਆਦੀ ਹੈ, ਮੈਂ ਤਾਂ ਹੈਰਾਨ ਹੋ ਗਈਆਂ, ਜੰਮੇ ਮੈਂ ਡਿੱਠੇ ਨੇ ਵੱਡੇ ਵੱਡੇ ਮੁਕਦਰਾਂ ਵਾਲੇ ਪੁੱਤਰ, ਲੇਕਿਨ ਅੱਜ ਤਾਈਂ ਕੋਈ ਇਹੋ ਜਿਹਾ ਪੁੱਤਰ ਨਹੀਂ ਡਿੱਠਾ ਜਿਹੜਾ ਮਦਰਿਆਂ ਮੇਰਾਵਾਂ ਦੇ ਪੈਰ ਜੁੰਮੇ, ਅੱਜ ਤਾਈਂ ਕੋਈ ਡਿੱਠਿਆ ਜਿਹੜਾ ਮਦਰਿਆਂ ਮੇਰਾਵਾਂ ਦੇ ਹੱਥ ਪੈਰ ਪੇਸ਼ਾਨੀਆਂ ਜੁੰਮੇ। ਕਿਵੇਂ ਜੋਨੀ ਚ ਮੈਂ ਚਾਈ ਬੈਠੀ ਹਾਂ, ਪਿਆਰ ਪਈ ਕਰਨੀ ਆ, ਹੁਸੈਨ ਆਇਆ ਤੋੜੇ ਜੋ ਹੁਸੈਨ ਤਰਲੇ ਕਰਿਆ ਦਾ ਰਿਹਾ, ਜਿਹਦੇ ਪਤਾ ਲੱਗਣ ਦਿੱਤਾ, ਪਹਿਲੇ ਸੱਜਾ ਪੈਰ ਚੋਂ ਲਿਆ ਬਾਅਦ ਖੱਬਾ ਪੈਰ ਚੋਂ, ਬਾਅਦ ਹਸਨ ਦੇ ਵੀ ਨਹੀਂ ਯਾਰ ਪੈਰ ਚੋਂ ਮੂੰਹ ਚੁੰਮੇ, ਤੇ ਬਿਰਾ ਹੀ ਨਹੀਂ ਪੈਰ ਜਿਹਦੇ ਚੁੰਮਣ ਤੋਂ, ਤੇ ਜੇ ਬਾਅਦ ਭੈਣਾਂ ਆਈਆਂ ਤਾਂ ਉਹ ਤਾਂ ਹੱਦ ਕਰ ਦਿੱਤੀ, ਕਈਆਂ ਦੇ ਵੱਡੀ ਭੈਣ ਚਾਹੀਦੀ, ਕਈਆਂ ਦੇ ਛੋਟੀ ਚਾਹੀਦੀ, ਭੈਣਾਂ ਦੇ ਹੱਥਾਂ ਉੱਤੇ ਤੜਕ ਕੇ ਤੇ ਭੈਣਾਂ ਦੇ ਪੈਰਾਂ ਦੇ ਮੂੰਹ ਰੱਖਿਆ ਸੀ, ਆਪਣੇ ਵੱਡੇ ਚੰਦ ਦਿਨ ਦਸ ਦਿਨ ਪੰਦਰਾਂ ਦਿਨ ਮੈਂ ਦੱਸਿਆ ਨਾ ਵੀ ਨਬੀ ਔਰ ਇਮਾਮ ਜਿੱਦਾਂ ਇੱਕ ਦਿਨ ਨਹੀਂ ਬਦਲਦਾ, ਜਿੱਦਾਂ ਨਬੀ ਔਰ ਇਮਾਮ ਦੋਵੇਂ ਬੱਚਿਆਂ ਨੂੰ ਮਹੀਨੇ ਚ ਬਦਲਦਾ, ਜਿੱਦਾਂ ਆਮ ਬੱਚਾ ਸਾਲ ਚ ਬਦਲਦਾ, ਬਦਲਦੇ ਆ ਜਨਾਬ ਅੱਬਾਸ। ਮੇਰੀਆਂ ਪਾਕ ਸੈਣੀ ਆਪਣੇ ਘਰ ਦੇ ਵਿੱਚ ਆਪਣੇ ਦੁਪੱਟੇ ਦੀ ਪੱਗ ਬਣਾ ਕੇ ਤੇ ਡੋਰਨ ਸਿਖਾਇਆ, ਅੰਗਣੀ ਵੱਧ ਕੇ ਅੱਛਾ ਕਈ ਵੇਲੇ ਤਲਵਾਰ ਮਾਰ ਕਰਾ ਕੇ ਉਹ ਨਾ ਡੋਰਾਈ, ਕਈ ਵੇਲੇ ਨੇਰਾ ਚਵਾ ਕੇ, ਬਲਕਿ ਮਾਸੂਮਾਂ ਨੇ ਤਾਂ ਇਹ ਤਾਂ ਮੈਂ ਆਪ ਹੀ ਬੜੀ ਬੈਠਾ ਮਖਦੂਮ ਆਏ ਸ਼ਾਮ ਦੇ ਕੋਲੋਂ ਅੱਬਾਸ ਨੂੰ ਟ੍ਰੇਨਿੰਗ ਦਿਵਾਈ ਆਈ, ਜੰਗ ਦੀ ਹਵੇਲੀ ਬਣਵਾਈ ਆਈ, ਉਸ ਦੇ ਵਿੱਚ ਜੰਗ ਦੀ ਟ੍ਰੇਨਿੰਗ ਦਿੱਤੀ ਹੋਈ ਆ, ਅੱਗਾਂ ਮੈਂ ਬੱਚਿਆਂ ਨੂੰ ਅੱਬਾਸ ਟ੍ਰੇਨ ਦਿੰਦਾ ਰਿਹਾ, ਅੱਬਾਸ ਨੂੰ ਮੁਸਲਿਮ ਅਤੇ ਮੌਲਾ ਅਲੀ ਇਹਨਾਂ ਦਿੱਤੀ ਆਈ ਜਨਾਬ ਅੱਬਾਸ, ਅਤੇ ਬਸ ਜਨਾਬ ਅੱਬਾਸ ਨੇ ਕੁੱਲ ਬਣੀ ਹਾਸ਼ਿਮ ਦੇ ਬੱਚਿਆਂ ਨੂੰ ਸਿਖਾਇਆ ਜੰਗ ਦੇ ਬਾਅਦ। ਇਸ ਮੇਰੀ ਸ਼ੈਨ ਨੇ ਫਰਮਾਇਆ ਬੇਟਾ ਪੇਸ਼ੀ ਦੀ ਨਮਾਜ਼ ਪੜ੍ਹੀ ਗਈ ਜੀ, ਆ ਪੜ੍ਹੀ ਹੁਣ ਗੱਲ ਛੋ ਜਾਂਦਾ ਨਾ ਜੀ ਵਕਤ ਪੁੱਛਦਾ ਰਹੋਗੇ ਪੜ੍ਹੀਏ, ਕਿੱਥੇ ਪੜ੍ਹੀਏ ਜੀ, ਅੰਮਾ ਭੈਣਾਂ ਦੇ ਬਿਰਾਵਾਂ ਦੇ ਰੱਲੇ, ਭੈਣਾਂ ਤੇ ਬਿਰਾਵਾਂ ਦੇ
ਕਿਹੜੀਆਂ ਭੈਣਾਂ ਤੇ ਕਿਹੜੇ ਬਿਰਾ, ਅੰਮਾ ਹਸਨ ਤੇ ਹੁਸੈਨ ਮੇਰੇ ਬਿਰਾ ਨਹੀਂ ਤੇ ਪਾਕ ਸੈਣੀ ਮੁਸਾਫਰ ਸ਼ਾਮ ਤੇ ਉਹ ਮੇਰੀਆਂ ਸੈਣੀ ਨਹੀਂ ਮੈਣੀ ਨਹੀਂ। ਸੈਣ ਫਰਮਾਉਂਦੀ ਹਾਂ ਬਸ ਅੱਜ ਤੋਂ ਬਾਅਦ ਇਹ ਲਫ਼ਜ਼ ਪਕਾ ਉਹ ਤੇਰੇ ਸਰਦਾਰ ਹੈ ਤੂੰ ਉਹਨਾਂ ਦਾ ਨੌਕਰ ਹੈ, ਅੱਜ ਤੋਂ ਬਾਅਦ ਮੇਰੇ ਕੋਲ ਬਿਰਾ ਨਾ ਸੱਦੇ, ਅੱਜ ਤੋਂ ਬਾਅਦ ਸੈਣੀ ਸੱਦੇ, ਮੇਰਾ ਪੁੱਤ ਤੂੰ ਨੌਕਰ ਹੈ ਉਹ ਸਰਦਾਰ ਹੈ। ਇਹ ਜ਼ਹਿਨ ਚ ਕਰ ਛੋੜ ਕਿੱਥੇ ਦਾਰਾ ਦੇ ਪੁੱਤਰ ਤੇ ਕਿੱਥੇ ਤੂੰ, ਅੰਮਾ ਮੈਂ ਅਲੀ ਦਾ ਪੁੱਤਰ ਨਾ, ਫਰਮਾਇਆ ਹਾਂ ਹੈ ਮੇਰਾ ਪੁੱਤਰ ਅਲੀ ਦਾ ਪੁੱਤਰ ਹੈ ਕੋਈ ਫਰਕ ਨਹੀਂ, ਲੇਕਿਨ ਮਦਾਰਜ ਦੇ ਦਰਜਿਆਂ ਦੇ ਵੇਖ ਇਸੇ ਹਸਤ ਤੇ ਬੁਖਲ ਤੇ ਸ਼ੈਤਾਨ ਤਬਾਹ ਹੋ ਗਿਆ, ਆਪਣੇ ਮਕਾਮ ਦੇ ਵੇਖ ਇਸੇ ਮਕਾਮ ਹੀ ਤੇਰਾ ਮਕਾਮ ਹੈ। ਠੀਕ ਹੈ ਜੀ ਨਾ, ਵੈਸੇ ਨਾਲੇ ਅਮੀਰ ਦੀਆਂ ਧੀਆਂ ਤੂੰ ਬਹਿਣਾ ਤੈਨੂੰ ਉਹ ਚਾਹੀਦੀਆਂ ਲਾਦੇ ਲਾਦੇ ਨੂੰ ਉਹ ਥੱਕ ਪਾਉਂਦੀਆਂ, ਮੈਂ ਵਹਿੰਦੀ ਹਾਂ ਬਹੁ ਔਖੀ ਹੁੰਦੀ ਹੈ ਵੱਡੀ ਤੇ, ਜਦੋਂ ਤੈਨੂੰ ਲਹਿੰਦੀ ਹੈ ਉਸ ਵੇਲੇ ਮੇਰੀ ਤੈਨ ਉਂਘਦੀ ਹੈ ਥਕਾਨ ਤੋਂ, ਥੋੜ੍ਹਾ ਗਿਆ ਕਰ ਇਤਾਂ ਹੀ ਕਰ ਨਮਾਜ਼ ਪੜ੍ਹ ਲਈ ਕਰ। ਠੀਕ ਹੈ ਨਾ, ਵੈਸੇ ਦੋ ਦਿਨ ਹੋ ਗਏ ਅੱਬਾਸ ਨਾਲ, ਜਨਾਬ ਮੁਸਾਫਰ ਸ਼ਾਮ ਫਰਮਾਉਂਦੇ ਨੇ ਕਲਸੂਮ ਭੈਣ ਅੱਜ ਦੋ ਦਿਹਾੜੇ ਹੋ ਗਏ ਅੱਬਾਸ ਕੋਈ ਨਹੀਂ ਆਇਆ, ਸਾਡਾ ਤਾਂ ਵਿਹੜਾ ਹੀ ਸੁਈਆਂ ਪਿਆ ਲੱਗਦਾ, ਖੈਰ ਹੋਵੇ ਸ਼ਾਲਾ ਦੱਸੇ ਹੀ ਕਹੀਂ ਨਹੀਂ ਕੁਝ। ਜਨਾਬ ਕਲਸੂਮ ਫਰਮਾਉਂਦੇ ਨੇ ਹਾਂ ਭੈਣ ਇੰਤਜ਼ਾਰ ਤਾਂ ਮੈਂ ਨਹੀਂ ਹੋਇਆ, ਆਇਆ ਤਾਂ ਮੈਂ ਤੇਰੀ ਕੋਈ ਨਹੀਂ ਤੇ ਵਾਕਈ ਤੇ ਵਿਹੜਾ ਸੁਈਆਂ, ਫਿਰ ਵੀ ਵਿਆਹ ਹੋਰ ਲੱਗੇ ਪੈਂਦੇ ਹਾਂ ਜਿਵੇਂ ਬੱਚੇ ਖਲਾਉਂਦੇ ਨੇ ਫਿਰ ਚਿੱਕਾ ਕਰਕੇ ਖਲਾਏ, ਪਹਿਲਾਂ ਦਿਨ ਵੇਦਾ ਖਲਾਏ ਸਾਈ ਦੇ ਡਿੱਠਾ ਨਿਸ, ਦੋਵੇਂ ਭੈਣਾਂ ਉੱਤੇ ਆ ਗਈਆਂ ਸੱਜਾਂ ਵੱਡੀ ਚੁਮਿਆ ਕਵਿਓ ਛੋਟੀ ਚੁਮਿਆ, ਚੁੰਮ ਕੇ ਫਿਰ ਮੈਂ ਨਿੰਦਸ ਮਿਲਾ ਲਦੀ ਤੇਰੀਆਂ ਕੇ ਲੱਗਣੀਆਂ, ਮਾਇਆ ਦੇ ਵੇਖਿਆ ਦਾ ਸੈਣੀ ਅਸੀਂ ਤੇਰੀਆਂ ਸੈਣੀ ਲੱਗਣੀਆਂ ਤਾਂ ਤੁਹਾਡੇ ਮੱਥੇ ਕਿਉਂ ਲੱਗਣਾ, ਆਉਣ ਪਿਛਲੀ ਮਾਫ਼ੀ ਜਦੇ ਹੋ ਵੱਧ ਜਿਦਰੇ ਤਾਈਂ ਜੀਂਦਾ ਰਾਤਾਂ ਸੈਣੀ ਲੱਭੇ, ਮੇਰੀ ਸੈਣ ਪੁੱਤ ਬਿਰਾ ਦਾ ਮੋਢਾ ਚੁੰਮਿਆ ਤੇ ਚੁੰਮ ਕੇ ਫਿਰ ਮੈਂ ਨਿਨ ਮਾਵਾਂ ਦੇ ਆ ਕੇ ਲੱਗ ਕੇ ਤਾਂਗਾ ਚੁੜੀਂਦਾ ਨਹੀਂ, ਤੂੰ ਸਾਡਾ ਬਿਰਾ ਏ ਸਾੜੀਆਂ ਭੈਣ ਦਾ ਮਾਣ ਏ, ਮੇਰਾ ਬਿਰਾ ਤਾਂ ਤੇਰੇ ਸਿਰ ਤੇ ਸਾਰੇ ਸਫ਼ਰ ਕਰਨੇ, ਤੇਰੇ ਆਦਰੇ ਤੇ ਤਾਂ ਸਾਰਾ ਕੰਮ ਕਰ। ਠੀਕ ਹੁਣ ਇਕੱਠੇ ਹੋ ਗਏ ਹੁਣ ਮੰਜਣ ਹੋ ਗਏ, ਵਹਿੰਦਾ ਥੋੜ੍ਹਾ ਜਨਾਬ ਅੱਬਾਸ ਵਹਿੰਦਾ ਥੋੜ੍ਹਾ, ਕਦੀ ਦਿਹਾੜੀ ਇੱਕ ਵਾਰੀ ਕਦੀ ਲਾਦਾ ਪਿੱਛੇ ਕਈ ਹੋਰ ਅੱਧਾ ਘੰਟਾ ਪਿੱਛੇ, ਇੰਝ ਕਰਕੇ ਤਰਤੀਬ ਬਦਲ ਗਈ। ਇੱਕ ਦਿਨ ਬਾਹਰੋਂ ਆਇਆ ਦੋਵੇਂ ਮੇਰਾ ਸਫ਼ਰ ਕਰਕੇ, ਜਨਾਬ ਅੱਬਾਸ ਨੂੰ ਫਰਮਾਇੰਦੇ ਨੇ ਹੁਸੈਨ ਬਾਦਸ਼ਾਹ ਵੀਰ ਇੱਥੇ ਰੁਕੇ ਇੱਕ ਵਾਰੀ ਤੇ ਮੈਂ ਆਉਂਦਾ ਪਿਆ, ਇੱਕ ਰਾਜਾ ਆਈ ਹੋਣਾ ਜਨਾਬ ਅੱਬਾਸ ਰੁਕ ਗਏ, ਅੱਧ ਰਾਤ ਚੱਲ ਗਈ ਪਿਛਲੀ ਰਾਤ ਹੋਈ, ਜਨਾਬ ਫਿਜ਼ਾ ਉੱਠੀ ਅਸਤਾਵਾ ਬਣਨ ਵਾਸਤੇ ਹੁਸੈਨ ਦਾ ਤਹੱਜਦ ਦਾ ਵੇਲਾ ਹੋ ਗਿਆ, ਐਰ ਨਜ਼ਰ ਆਇਆ ਦਰਵਾਜ਼ੇ ਤੋਂ ਬਾਹਰ, ਅੱਗਾਂ ਆ ਕੇ ਫਿਰ ਮੈਂ ਨੇ ਮੁਸਾਫਿਰ ਅਜਾ ਤਾਂ ਬਹੁ ਸਵੇਰੇ, ਅਗਰ ਕੋਈ ਕੰਮ ਹੈ ਕੋਈ ਸਵਾਲ ਕਰਨਾ ਹੀ ਤਾਂ ਅਜਾ ਤਾਂ ਬੜੀ ਸਵੇਰ, ਲਾਦਾ ਠਹਿਰ ਮੰਜ ਹੁਣ ਲਾ ਦੇ ਤਾਈ ਆਲੇ ਮੁਹੰਮਦ ਜਾਗ ਸੈਨ, ਜਿਸ ਵੇਲੇ ਜਾਗੇ ਵਾ ਤੂੰ ਸਵਾਲ ਕਰੇ, ਜਨਾਬ ਅੱਬਾਸ ਦੀ ਆਵਾਜ਼ ਆਉਂਦੀ ਦਾਦੀ ਅੰਮਾ ਮੈਂ ਹੁਣ ਤਨਾ ਆਇਆ, ਅੰਮਾ ਮੈਂ ਦਾਦ ਰਾਤ ਦਾ ਕਲਾਮ ਮੈਨੂੰ ਮੌਲਾ ਫਰਮਾਇਆ, ਇਹ ਥਾਈ ਕਲਾਵੇ ਮੈਂ ਆਉਂਦਾ ਪਿਆ, ਅੱਲਾ ਖੈਰ ਕਹੇ ਨੇ ਕਈ ਕੰਮ ਵਿੱਚ ਮਸਰੂਫ ਹੋ ਗਏ
ਅੰਮਾ ਮੈਂ ਤਾਂ ਨੌਕਰ ਜਵਾਂ ਮੈਂ ਖਲੋਤਾ ਜੋ ਕਿਹੜੇ ਨਿਕਲਣ ਜਨਾਵੇ ਫਿਜ਼ਾ ਤਰੀਕੀ ਆਈ ਅੰਦਰ ਵੱਡੀ ਸਹਿਣ ਦੀ ਬਾਂਹ ਤੇ ਹੱਥ ਰੱਖ ਜੀ ਲਾਰਾ ਦੀ ਧੀ ਅਜੀ ਮੰਦਰ ਬਣ ਗਈ ਉਹ ਦਰਵਾਜ਼ੇ ਤੇ ਖਲਾਈ ਪਰਦਿਆਂ ਦਾ ਦਾਮਿਨ ਜਾਈ ਤੇਰੇ ਬਖਤਾਂ ਨੇ ਬਿਰਾ ਕੇ ਥਾਈ ਖਲੋ ਮੈਂ ਆਉਂਦਾ ਪਿਆ ਉਹ ਸੋਤੇ ਦਾ ਖਲੋਤਾ ਉਹ ਸਹਿਣ ਕੋਈ ਨਹੀਂ ਆਇਆ ਉੱਠੀ ਮੇਰੀ ਸਹਿਣ ਜਲਦੀ ਇਤਨੀ ਜਲਦੀ ਉੱਠੀ ਜੋ ਜੁੱਤੀ ਨਹੀਂ ਪਾਈ ਬਗੈਰ ਜੁੱਤੀ ਨਹੀਂ ਪਾਈ ਬਗੈਰ ਜੁੱਤੀ ਦੇ ਪਾਏ ਮੇਰੀ ਸਹਿਣ ਬਿਰਾ ਦੇ ਕੋਲ ਆ ਗਏ ਬਾਂ ਚ ਨਪ ਕੇ ਜਗਾ ਕੇ ਫਿਰ ਮੈਨੇ ਹੁਸੈਨ ਕਿਹੜੀਆਂ ਬਾਦਸ਼ਾਹੀਆਂ ਹੁਣੇ ਕਰਨ ਲੱਗ ਪਿਆ ਪਰ ਮੈਨੂੰ ਮੈਂ ਸਮਝਿਆ ਨਹੀਂ ਪਰ ਮੈਨੇ ਉਹ ਵੀ ਸਾਡਾ ਫਿਰਾ ਹੈ ਸਦਾਇਆ ਕਦੀ ਨਹੀਂ ਇਹ ਤਾਂ ਅਲੀ ਦਾ ਇਹ ਕਿਵੇਂ ਚ ਫਰਮਾਇਆ ਨੇ ਜੋ ਤੂੰ ਕਲੋ ਮੈਂ ਆਂਦਾ ਹੁਣ ਮੇਰੇ ਮੌਲਾ ਹੁਸੈਨ ਵੀ ਜੁੱਤੀ ਨਹੀਂ ਪਾਈ ਸ਼ਰੀਫਾਂ ਤਰੀਕਾ ਲੱਤਾ ਦਾ ਰਾਹ ਦਾ ਪੁੱਤ ਤੇ ਭਜਦੇ ਹੋਇਆ ਹੈ ਆਕਾ ਅੱਬਾਸ ਦੇ ਦੋਵੇਂ ਹੱਥ ਨੱਪੇ ਹੱਥ ਨੱਪ ਕੇ ਕਮਰ ਦੇ ਨਾਲ ਤੇ ਆਪਣੇ ਦੋਵੇਂ ਹੱਥ ਹੁਸੈਨ ਅੱਬਾਸ ਦੀ ਗਰਦਿਆਂ ਵਿੱਚ ਗਰਦਿਆਂ ਚੌਂਕੇ ਫਿਰ ਮੈਂ ਦਿਨ ਪਾਸ ਹੋ ਗਿਆ ਹੈ ਅੱਲਾ ਜਾਣੇ ਉਹ ਕੀ ਉਹ ਜਿਹਾ ਵਕਤ ਸੀ ਜਦਾਂ ਮੈਂ ਸਦੇ ਸਾਂ ਤੇ ਤੁਸੀਂ ਜਵਾਬ ਨਾ ਦੇ ਸੋ ਅੱਲਾ ਮੈਂ ਸਦੇ ਸਾਂ ਤੇ ਤੁਸੀਂ ਜਵਾਬ ਨਾ ਦੇ ਅੱਬਾਸ ਆਖਦਾ ਇੰਜ ਹੋ ਸੀ ਤੁਸੀਂ ਸਦੇ ਸੋ ਤੇ ਅਸੀਂ ਜਵਾਬ ਨਾ ਦਿਸਾਂ ਮੈਂ ਦਿਨ ਹਾਂ ਹੋ ਸੀ ਆਦਾ ਮੌਲਾ ਫਿਰ ਦੁਆ ਚ ਮੰਗੋ ਮੈਂ ਉਸ ਨੂੰ ਤੂੰ ਪਹਿਲੇ ਮਰ ਮੰਜੇ ਇਹ ਮੌਕਾ ਆਵੇ ਵੀ ਨਹੀਂ ਜੋ ਤੂੰ ਸੱਦੇ ਤੇ ਅਸੀਂ ਜਵਾਬ ਨਾ ਦੇਵੀ ਫਿਰ ਮੈਂ ਦਿਨ ਹਰ ਮਕਾਮ ਗੋਤਾ ਟਾਈਮ ਆਉਂਦਾ ਜਿਹੜੇ ਦਿਨ ਬਕਾਇਆ ਹੈ ਜ਼ਿੰਦਗੀ ਵੇਦਾ ਰਿਹਾ ਲੁਕਮਤਾ ਕਈੜੇ ਹੁਸੈਨ ਸਦੇ ਲਓ ਕਿਹੜੇ ਚ ਸਦੇ ਹੁਸੈਨ ਲੇਕਿਨ ਸਦ ਨਵ ਗਿਆ ਆਖਿਰ ਉਹ ਟਾਈਮ ਹੀ ਆ ਗਿਆ ਹੈ ਜਿੱਦਾਂ ਗਾਦੀ ਆਖਰੀ ਮੇਰੀ ਆਇਆ ਦੀਨ ਲਾਲ ਲੈ ਬੈਠੇ ਨਾ ਕਾ ਕੁਰਸੀ ਉੱਤੇ ਕੁਰਸੀ ਪੜੀ ਹਰ ਕੋਈ ਪੜਦਾ ਪਰ ਨਾ ਕੁਰਸੀਆਂ ਕਿੱਥੇ ਮੌਲਾ ਹੁਣ ਮੈਂ ਇਜਾਜ਼ਤ ਪਰ ਮੈਂ ਦਿਨ ਬਾਅਦ ਮੇਰੀ ਫੌਜ ਦਾ ਕਮਾਂਡਰ ਤੂੰ ਹੈ ਤੇ ਬਾਅਦ ਜਿਹੜਾ ਕਮਾਂਡਰ ਕਿਉਂ ਇਜਾਜ਼ਤ ਮੰਗਦਾ ਕਿੱਥੋਂ ਮੰਗਦਾ ਹੈ ਪਹਿਲਾਂ ਦਿਨ ਵੇਖ ਕੇ ਆਦਾ ਪਹਿਲੇ ਤੋਂ ਫੌਜ ਵੀ ਖਾ ਜਾਂਦਾ ਮੈਂ ਕਮਾਂਡਰ ਸਾਰੇ ਬੰਦੇ ਰਹਿ ਗਏ ਜਿਹਨਾਂ ਦਾ ਮੈਂ ਕਮਾਂਡਰ ਪਰ ਮੈਂ ਦਿਨ ਤੇਰਾ ਕਮਾਂਡਰ ਮੇਰੀ ਭੈਣ ਦਾ ਨਪ ਠਿੱਕਾ ਆਇਆ ਅੱਲਾ ਵਾਲਾ ਆਪਣੀ ਭੈਣ ਦੇ ਕੋਲ ਪਰ ਮੈਂ ਦਿਨ ਬੜੀ ਮੁਸ਼ਕਿਲ ਨਾਲ ਮੰਨਿਆ ਤਾਂ ਇਹਨੇ ਲੇਕਿਨ ਮੰਨਿਆ ਇੰਨੇ ਨੇ ਜੋ ਉਹਦੇ ਵੰਜ ਹੁਣ ਤੁਹਾਡੇ ਰਾਇਆ ਬੈਠਾ ਹੈ ਬਦਰੀ ਵੀ ਨਾਲ ਹੈ ਤੇ ਨਹੀਂ ਬਰਦਾਸ਼ਤ ਪਈ ਆਉਂਦੀ ਮੇਰੇ ਕੋਲੋਂ ਦੱਸਿਆ ਦੀ ਕਿਵੇਂ ਹੋ ਸਕਦਾ ਭਾਵੇਂ ਆਪ ਟੁਰ ਤੇ ਕਿਵੇਂ ਇਜਾਜ਼ਤ ਲੈ ਦੇ ਲੈਣਾ ਦੇ ਕੇ ਫਰਮਾਇਆ ਨੇ ਪੁੱਛਿਆ ਗਿਆ ਮਾਵੀਏ ਤੂੰ ਕਿ ਇਸ 9 ਲੱਖ ਦਾ ਲਸ਼ਕਰ ਤੈਂ ਕਿਉਂ ਮੰਗਵਾਇਆ ਇਸ ਮਾਵੀਆ ਕਿਹਾ ਇੱਕ ਅੱਬਾਸ ਵਾਸਤੇ ਇੱਕ ਅੱਬਾਸ ਵਾਸਤੇ ਸਫੀਨ ਨੇ ਜਿਹੜਾ ਕੋਈ ਮੰਦਾ ਦਿੱਤਾ ਨਾ ਇਰਾਕੀਆਂ ਉਹਨਾਂ ਨੂੰ ਪੱਕਾ ਜੇ ਉਹ ਅੱਬਾਸ ਹੈ ਤੇ ਇੱਥੇ ਕਾਸ਼ਾ ਨਹੀਂ ਬਚਣਾ ਵਰਨਾ 60 ਬੰਦੇ ਵਾਸਤੇ ਨਾਮ ਲੱਗਦੀ ਲੋੜ ਕਿਹੜੀ ਹੈ ਇਹ ਸਿਰਫ ਜਨਾਬੇ ਅੱਬਾਸ ਵਾਸਤੇ ਇਤਨਾ ਰੋਬ ਆ ਇਤਨਾ ਨਾਮ ਆ ਜਨਾਬੇ ਅੱਬਾਸ ਦਾ ਜੇ 60 ਲੱਖਾਂ ਦੀ ਤਾਦਾਦ ਦੀ ਮਖਲੂਕ ਇਕੱਠੀ ਪਈ ਹੋਈ ਹੈ ਪਰ ਮੈਂ ਇਹਨਾਂ ਨੂੰ ਇਜਾਜ਼ਤ ਦਿਓ ਜਿਹੜੇ ਕੁਝ ਰਹਿ ਗਏ ਮੈਂ ਬਰਦਾਸ਼ਤ ਨਹੀਂ ਕਰ ਸਕਦਾ ਕਿਬਲਾ ਸੱਚੀ ਬਾਤ ਤੇ ਮੈਂ ਗਲਤ ਬਿਆਨੀ ਨਹੀਂ ਪੇ ਕਰਦਾ
ਮੌਲਾ ਤੇਰੀ ਦੀ ਸਾਡੇ ਖੇਮੇ ਚ ਸੱਤ ਵੇਰੀ ਆਈ, ਦੋਵਾਂ ਖੇਮੇ ਚ ਇੱਕ ਇੱਕ ਵੇਰੀ, ਦੋਵੇਂ ਦੋਵੇਂ ਇਹ ਖੇਮਾ ਮਾਸਕੀ ਦਾ ਸਮੇਂ ਸੱਤ ਵੇਰੀ ਆਈ ਹੈ ਤੇ ਸੱਤਵੇਂ ਵੇਰੀ ਮੇਰੀ ਬੀਵੀ ਕੁਰਾਨ ਸ਼ੁਰੂ ਚ ਕੀਤਾ ਪੜ੍ਹਨਾ, ਪਹੁੰਚ ਰਹੀ ਦੇ ਖਲੋਤੀ ਰਹੀ, ਖਲੋਣ ਤੋਂ ਬਾਅਦ ਤੁਰ ਪਈ ਆਸਮਾਨ ਨਿਰਵੇ ਕਿਆ ਦਿਆ ਮੇਰਾ ਅੱਲਾਹ ਐਸੇ ਜੀ ਗਰੀਬ ਹੋ ਗਿਆ, ਸਾਡੀ ਗੱਲ ਸੁਣਦਾ ਹੀ ਕੋਈ, ਮੈਂ ਗੱਲ ਕਰਨ ਆਈ ਹਾਂ ਮੇਰੀ ਚਾਚੀ ਕੁਰਾਨ ਪੜ੍ਹ, ਉਸਦੇ ਵੱਧ ਮੈਂ ਸਦਿਆ, ਮੈਂ ਆਖਿਆ ਮੇਰੀ ਸੈਣ ਤੇਰਾ ਬਾਬਾ ਦੱਦਾ ਵੀ ਬਣ ਚੁੱਕਾ ਬਾਬੇ, ਮੌਲਾ ਇਜਾਜ਼ਤ ਨਹੀਂ ਦਿੰਦੇ, ਉਹ ਇਜਾਜ਼ਤ ਦੇਵੇ ਤਾਂ ਤੇਰਾ ਚਾਚਾ ਲੜੇ ਮੁਸ਼ਕਿਲ ਦੇ ਨਾਲ, ਉਹ ਕੀ ਇਜਾਜ਼ਤ, ਇਹ ਕੇ ਨੇਜ਼ਾ ਆਏ ਕੇ ਵੇ ਤਲਵਾਰ ਆਏ ਕੇ ਸ਼ਾਇਦ ਖੋਦ ਮਸ਼ਾ ਛਪ ਹਰ ਸ਼ਹਿ ਲਾ ਕੇ ਇੱਕ ਨੇਜ਼ਾ ਤੇ ਇੱਕ ਤਲਵਾਰ, ਫਿਰ ਮੈਂ ਦਿਨ ਵੰਜ ਪਾਣੀ ਭਰ ਲਾਏ, ਵੰਜ ਪਾਣੀ ਭਰ ਲਾਏ, ਲਿਆ ਦਾ ਲਫ਼ਜ਼ ਕੋਈ ਨਹੀਂ, ਇਹ ਕਿਥਾਈ ਵੀ ਨਹੀਂ ਆਖਿਆ ਹੁਸੈਨ ਜੁ ਲਾਇਆ, ਸਿਰਫ ਫਰਮਾਇਆ ਵਾਂ ਫਰ ਲੈ ਪਾਣੀ, ਆ ਕੇ ਟੁਰਿਆ ਅੱਬਾਸ ਪਾਣੀ ਫਰ ਲਾਏ, ਇਜਾਜ਼ਤ ਮਿਲੀ ਹੋਈ ਆਈ ਇਹੋ ਜਿਹਾ ਲਫ਼ਜ਼ ਆ ਜੋ ਫਰ ਲਾਏ, ਦਰਿਆ ਦੇ ਕਿਨਾਰੇ ਤੇ ਮਸੂਬ ਯੂਸਫ ਦੀ ਧਾਰਾ 5000 ਸਿਪਾਹੀ ਆਰਾਮਜ਼ਾਦੇ 1.5 ਮੀਲ ਤੱਕ ਬੰਦੇ ਹੀ ਬੰਦੇ, ਪਹਿਲੇ ਹਮਲੇ ਤੇ ਮਨ ਖਾਲੀ, ਗਾਜ਼ੀ ਨੇ ਘੋੜਾ ਲਾਇਆ ਉੱਚੀ ਤਲਵਾਰ ਕਰਕੇ ਪਵੇ ਨੇ, ਦੱਸੋ ਜਈ ਨੋ ਪਾਣੀ ਕਹਿੰਦੀ ਮਲਕੀਅਤ, ਇਹੋ ਸੈਨ ਦੀ ਚੁੱਪ ਜਿਹਦੀ ਮੈਂ ਚੁੱਪ, ਆਓ ਪਾਣੀ ਕਿੱਥੇ ਵੇਖੋ, ਹੁਣ ਮਸ਼ਕ ਭਰੀ ਸੁੱਕੀ ਹੋਈ ਆਈ ਬਰੀ ਭਰ ਕੇ ਤੇ ਉਹਦਾ ਮੂੰਹ ਬੰਨ ਕੇ ਤੇ ਮੋਢੇ ਨਾਲ ਲਟਕਾਈ, ਇਹਦੀ ਗਿਰਦੇ ਤੇ ਥਾਪੜ ਮਾਰ ਕੇ, ਫਿਰ ਮੈਂ ਦਿਨ ਫਸਲੇ ਮਿਲ ਅਸਲ ਤੂੰ ਵੀ ਪੀ, ਇਹਦੇ ਘੋੜੇ ਦਾ ਨਾਂ ਅਸਲ ਹੈ ਅੱਬਾਸ ਦੇ ਘੋੜੇ ਦਾ ਨਾਂ, ਤੂੰ ਵੀ ਪੀ, ਇਹ ਪਿੱਛੇ ਮੂੰਹ ਕਰਕੇ ਆਪਣੀ ਜ਼ਬਾਨ ਚਾਹਦਾ, ਤੈਂ ਪੀਤਾ ਜੀ ਮੈਂ ਪੀਵਾਂ, ਅਸਾਂ ਦਿਨਾਂ ਦੇ ਹੈਵਾਨਾਂ ਦੀ ਤਵੇਦਾਰ ਸਲਾਮ ਕਰੇ ਜੀ, ਨਾ ਉਹ ਕੁਛ ਕੀਤਾ ਜਾਂ ਕੋਈ ਸਾਈ ਚਾਹੁੰਦੇ, ਤੈਂ ਪੀਤਾ ਕਿ ਮੈਂ ਪੀਵਾਂ, ਫਿਰ ਮੈਂ ਠੀਕ ਹੋ ਜਾ, ਚਲੋ ਬਾਹਰ ਨਿਕਲੇ ਲਾਈਨ ਨੂੰ ਹੁਕਮ ਮਿਲਿਆ, ਅਗਰ ਪਾਣੀ ਦਾ ਇੱਕ ਕਤਰਾ ਖੈਮੇ ਪਹੁੰਚ ਗਿਆ ਤਾਂ ਇਹ 9 ਲੱਖ ਚੂ ਜਿੰਦਾ ਕਹੀਂ ਨਹੀਂ ਰਹਿਣਾ, ਇਦੋਂ ਮੇਰੇ ਮੌਲਾ ਨੇ ਫਰਮਾਇਆ ਅੰਮਾ ਫਿਜ਼ਾ ਮੈਂ ਦਰਵਾਜ਼ੇ ਦੇ ਬਾਹਰ ਬਾਨਾ, ਮੈਂ ਹੁਸੈਨ ਮੈਦਾਰਾ ਸਾਂ ਗਾਜ਼ੀ ਦੇ, ਮੇਰੀ ਭੈਣ ਵੇਦੀ ਰਹੇ ਤੈਨੂੰ, ਤੂੰ ਵੇਦੀ ਰਹੇ ਮੈਨੂੰ, ਜਿਤਨੇ ਤਾਈਂ ਮੈਂ ਖਲੋਤਾ ਰਹਾਂ ਤੇ ਮੇਰੇ ਹੱਥ ਸਲਾਮਤ ਰਹਿਣ, ਭੈਣ ਨੂੰ ਤਸੱਲੀ ਦੇਣ, ਤੇ ਜਿੱਦਾਂ ਮੇਰਾ ਹੱਥ ਹਰਕਤ ਕਰੇ ਕਮਰ ਤੂੰ ਮੈਂ ਚਾਹ ਲਈ, ਇੰਨੇ ਸਮਝੇ ਗਾਦੀ ਲੈਰਤਮੰਦਾਂ ਹੋਈ ਤੂੰ ਜਰਾ ਬਿਆਬਾਦ ਬਾਹਰ ਨਿਕਲੇ ਦਰਿਆ ਦੀ ਮਨ ਤੂੰ ਬਾਹਰ, ਜਿੱਥੇ ਇਤਨੀਆਂ ਮਖਲੂਕਾਂ ਹੈ ਪਹਾਰੇਦਾਰ ਹਮਲਾ ਕਰਨ ਵਾਲੀਆਂ, ਹਰਾਮਜ਼ਾਦੇ ਆਖਿਆ ਕੋਈ ਇੱਕ ਇੱਕ ਨਹੀਂ, ਜੱਤ ਬਾਰ ਹਮਲਾ ਕਰੋ, ਇੱਕੇ ਵੇਰੀ ਹਮਲਾ ਕਰੋ, ਇਹ ਦੋ ਹਰਾਮਜ਼ਾਦਾ ਪਹਿਲਾ ਬੁਕੈਰ ਬਿਨ ਖਨਮ ਇੱਕ ਰੁਕਾ ਖਲੋਤਾ ਖਜੀ ਦੇ ਨਾਲ, ਇਹ ਛੁਪ ਕੇ ਤੇ ਵਾਰ ਕੀਤਾ ਜਨਾਬ ਅੱਬਾਸ ਦੇ ਸੱਜੇ ਬਾਜ਼ੂ, ਬੱਕਰ ਬਿਨ ਮਾਨ ਮਖਨੀ ਇਹ ਸੱਜੇ ਬਾਜ਼ੂ ਕਲਮ, ਜਨਾਬ ਅੱਬਾਸ ਨੇ ਇਹ ਬਾਜ਼ੂ ਇੱਥੇ ਲੱਦ ਲਿਆ, ਮਸ਼ਕ ਦੂਵੇ ਬਾਜ਼ੂ ਦੂਏ ਪਾਸੇ ਖਲੋਤਾ ਤੁਫੈਲ ਬਿਨ ਹਕਮ ਇਸ ਹਰਾਮਜ਼ਾਦੇ ਉਸ ਬਾਜ਼ੂ ਤੇ ਵਾਰ ਕੀਤਾ, ਉਹ ਬਾਜ਼ੂ ਹੀ ਕਲਮ ਹੋ ਗਏ, ਹੁਣ ਜਨਾਬ ਅੱਬਾਸ ਦੇ ਹੱਥ ਕਈ ਨਾ ਹੰਨੇ ਤੇ ਪੇਟ ਦੇ ਦਰਮਿਆਨ ਚ ਮਸ਼ਕ ਰੱਖੀ, ਕਿਹੜਾ ਔਖਾ ਵਕਤ ਹੋਇਆ ਉਸ, ਉਹ ਤੂੰ ਜ਼ੋਰ ਗੱਤੀ ਬੈਠੇ ਜੋ ਮਸ਼ਕ ਲੁੜੇ ਨਹੀਂ ਡਵੇ ਨਹੀਂ ਕਿਵੇਂ ਪਾਣੀ ਪਹੁੰਚ ਵਜੇ, ਹੁਣ ਹੱਥ ਕੋਈ ਨਹੀਂ, ਇਹੋ ਜਿਹਾ ਮੌਕਾ ਉਸ ਦੂਰੋਂ ਦੂਰੋਂ ਆਵਣ ਵਾਲੇ ਸ਼ਰੀਫ ਆਓ ਤੇ ਮਜਲੇ ਦੇ ਆਵਣ ਵਾਲੀਆਂ ਮੇਰੀਆਂ ਨਿੱਕੀਆਂ ਬੱਚੀਆਂ ਜਿਹੜੀਆਂ ਮਾਵਾਂ ਦੀਆਂ ਨੀ ਭੱਜ ਕੇ ਟੁਰੀਆਂ ਹੋਈਆਂ, ਕਈ ਦੱਸਿਆ ਨੇ ਜੋ ਅੱਜ ਡੱਪੂ ਸਾਹਿਬ ਅੱਬਾਸ ਦੀ ਸ਼ਹਾਦਤ ਪੜ੍ਹਨੀ, ਉਹ ਵੀ ਮਾਵਾਂ ਨੂੰ ਆਦੀਆਂ ਆਈਆਂ, ਮਾਤਾ ਸੁਣਨਾ ਗਾਦੀ ਕਿਵੇਂ ਲੱਤਾ,
ਤੇਰੀਆਂ ਦੀਆਂ ਉਹ ਮੈਂ ਕੋਲ ਤਾਂ ਕੋਈ ਨਾ ਇਹੋ ਕੋਈ ਤੰਦ ਸੈਨਾ ਲੱਤਾਂ ਇੰਨੇ ਜੋ ਜਿਹੜੇ ਗੋਲੇ ਸਵਾਰ ਲੈਣ ਹੱਥਾਂ ਦਾ ਆਸਰਾ ਲੈਂਦੇ ਤੇ ਜਿਹਦੇ ਹੱਥ ਕਈ ਨਾ ਮੈਨੂੰ ਵਰਤੋਂ ਕਈ ਹੋਰ ਜਿਹੜਾ ਕੁਝ ਮੈਂ ਪੜੀ ਬੈਠਾ ਗਾਲੀ ਲੱਤਾਂ ਪੈਰੇ ਸਿਰ ਲੱਗਾ ਵੱਧ ਦੂਆ ਬਾਦੂ ਵੱਧ ਦੂਆ ਪਿੰਡਾ ਉਦੋਂ ਮੌਲਾ ਵੇਹਦੇ ਬੈਠੇ ਆ ਤੇ ਗਾਲੀ ਦੇ ਮੂੰਹ ਚ ਨਿਕਲਿਆ ਯਾ ਮੌਲਾ ਅਦਰਿਕਨੀ ਮੌਲਾ ਮੇਰੀ ਮਦਦ ਨੂੰ ਆਖ ਮੈਂ ਲੈ ਗਿਆ ਉਸਨੇ ਮੇਰੇ ਆਕਾ ਦੇ ਮੂੰਹ ਚ ਨਿਕਲਿਆ ਅਲ ਆਨ ਐਨ ਕਾ ਸਾਰਾ ਜ਼ਹਰੀ ਹਾਏ ਮੇਰਾ ਅੱਲਾ ਮੇਰੀ ਦਿਕਲ ਟੁੱਟ ਗਈ ਇਹ ਇੱਥੋਂ ਪਤਾ ਲੱਗਦਾ ਜਾ ਮੌਲਾ ਫਰਮਾਇਆ ਜੀ ਕਮਰ ਟੁੱਟ ਗਈ ਬਿਰਾਵਾਂ ਦੇ ਮਰਨ ਨਾਲ ਕਮਰ ਟੁੱਟ ਗਿਆ ਅੱਜ ਇੱਥੇ ਹੁਸੈਨ ਫਰਮਾਇਆ ਜੀ ਮੇਰੀ ਕਮਰ ਟੁੱਟ ਗਈ ਇਹ ਮੌਲਾ ਦੀ ਆਸ ਦੇ ਨਾਲ ਮੈਂ ਤੁਹਾਨੂੰ ਕੋਈ ਜ਼ਿਆਦਾ ਸੁਣਾ ਲਿਆ ਮੈਨੂੰ ਬਹੁਤ ਔਖਾ ਹੈ ਟਾਈਮ ਮੈਂ ਪੜ੍ਹਿਆ ਅਤੇ ਮੌਲਾ ਕਬੂਲ ਕਰੇ ਸੀ ਇੱਕ ਜ਼ਬਾਨ ਮੈਂ ਜੇ ਮੈਂ ਹੋਰ ਪੜ੍ਹਨਾ ਔਰ ਜਿਵੇਂ ਕਿ ਦਸਤੂਰ ਹੈ ਮੇਰਾ ਥੋੜ੍ਹੀ ਜਿਹੀ ਸਾਈਕਲ ਰਹਿਣਾ ਉਸ ਤੋਂ ਬਾਅਦ ਇਨ ਕਸਰਦਾਰੀ ਮੇਰੀ ਕਮਰ ਟੁੱਟ ਗਈ ਉਹ ਮੇਰਾ ਅੱਲਾ ਮੇਰੀ ਕਮਰ ਟੁੱਟ ਗਈ ਪਰ ਮੈਂ ਦਿਨ ਮੁੜ ਜਲ ਮੈਨੂੰ ਕਿਵੇਂ ਜਲਦੀ ਪਹੁੰਚਾ ਅੱਬਾਸ ਦੀ ਲਾਸ਼ ਚੜਿਆ ਤਾਂ ਗੋਲੇ ਦੇ ਮੈਂ ਕਿਹੜੇ ਲਫਜ ਪੜਾਂ ਬਹੁ ਫੌਜਾਂ ਇੰਤਜ਼ਿਆਦਾ ਪੰਜਾਹ ਘੋੜੇ ਨੇ ਓਲ ਲਿਆ ਹੁਸੈਨ ਦੇ ਘੋੜੇ ਨੇ ਉਹਨਾਂ ਘੋੜਿਆਂ ਦੇ ਵਿੱਚ ਉਲੀ ਗਿਆ ਮਦਰੂਮ ਦਾ ਘੋੜਾ ਬਜਾਏ ਅੱਬਾਸ ਦੀ ਲਾਸ਼ ਤੇ ਆਵਣ ਦੇ ਹੁਣ ਅੱਗੋਂ ਆਪ ਸਮੇਂ ਵੰਨੋ ਹੁਸੈਨ ਦਾ ਘੋੜਾ ਦੁਸ਼ਮਣਾਂ ਦੇ ਘੋੜਿਆਂ ਦੇ ਟੁਰਿਆ ਲੇਕਿਨ ਮੇਰੇ ਮੌਲਾ ਨੇ ਇਲਮੇ ਮੁਹੰਮਦ ਦੇ ਨਾਲ ਕੋਈ ਇਹੋ ਜਿਹਾ ਰਾਜ ਵਾਲਾ ਕਲਮਾ ਪੜਿਆ ਉਸ ਨੂੰ ਬਸੀਰਤ ਮਿਲ ਗਈ ਯਕਦਮ ਅੱਬਾਸ ਦੀ ਲਾਸ਼ ਤੇ ਆਇਆ ਹੁਣ ਮੇਰਾ ਮੌਲਾ ਲੱਥਾ ਹੈ ਤੇ ਸਭ ਤੋਂ ਪਹਿਲੇ ਬਿਰਾ ਦਾ ਸਿਰ ਚਾਹ ਸਿਰ ਚਾਹ ਕੇ ਝੋਲੀ ਚ ਰੱਖਿਆ ਖੋਲੀ ਇਸ ਅੱਖ ਉਸ ਹੁਸੈਨ ਬੈਠਾ ਫਰਮਾਇੰਦਾ ਕੋਈ ਹੈ ਜਿਹੜਾ ਮੈਂ ਗਰੀਬ ਦੀ ਮਦਦ ਕੋਈ ਹੈ ਜਿਹੜਾ ਗਰੀਬ ਦੀਆਂ ਭੈਣਾਂ ਦੇ ਪਰਦਿਆਂ ਦਾ ਦਾਵੇ ਅੱਖ ਖੋਲੀ ਫਰਮਾਇੰਦਾ ਮੇਰਾ ਸਿਰ ਕਹਿੰਦੀ ਝੋਲੀ ਚ ਫਰਮਾਇੰਦਾ ਗਰੀਬ ਦੀ ਝੋਲੀ ਚ ਮੈਂ ਬੜਾ ਮਜਬੂਰ ਹਾਂ ਜਿਹੜੇ ਤੀਰ ਲੱਗਿਆ ਕੁਝ ਤਾਂ ਮੈਂ ਕੱਢਿਆ ਜਿਹੜਾ ਹੁਣ ਵੀ ਮਾਰਿਆ ਉਹ ਮੇਰੀ ਅੱਖ ਚ ਤੀਰ ਭੱਜ ਗਈ ਉਹ ਮੈਂ ਕੋਈ ਨਾ ਕੱਢ ਸਕਿਆ ਤੇ ਮੌਲਾ ਉਹ ਮੇਰੀ ਅੱਖ ਚ ਤੀਰ ਲੱਗਿਆ ਕਿਵੇਂ ਹਿੰਮਤ ਕਰੋ ਮੇਰੀ ਅੱਖ ਚ ਉਹ ਤੀਰ ਕੱਢੋ ਮੈਂ ਦੀ ਗਿਰਦਾ ਗਰੀਬ ਵੇਖਾਂ ਜੋ ਦੀ ਗਿਰਦੇ ਗਰੀਬ ਕਿਵੇਂ ਆਉਂਦੇ ਡਿੱਠਾ ਤੇ ਮਜਰੂਮ ਦੀ ਦਾੜੀ ਚਿੱਠੀ ਆਈ ਸਾਰਾ ਖੂਨ ਲੱਗਾ ਖਲਾ ਆਦਾ ਮੌਲਾ ਉੱਤਾ ਨਾ ਹੋ ਸਕਦਾ ਜਰਾ ਦਾੜੀ ਹੇਠਾਂ ਕਰੋ ਮੂੰਹ ਹੇਠਾਂ ਕਰੋ ਹੇਠਾਂ ਕੀਤਾ ਮੇਰੇ ਮੂੰਹ ਮੌਲਾ ਨੇ ਮੂੰਹ ਫਿੱਕਾ ਫਿੱਕਾ ਗਾਲੀ ਚੁੰਮਿਆ ਚੁੰਮ ਕੇ ਆਦਾ ਮੇਰਾ ਅੱਲਾ ਤੂੰ ਗਵਾਰ ਹੈ ਮੈਂ ਮਜਰੂਮ ਦੀ ਦਾੜੀ ਚੁੰਮ ਲਈ ਫਿਰ ਮੈਂ ਕਹੀ ਵਸੀਅਤ ਆਖਰੀ ਵਾਰ ਕਹੀ ਵਸੀਅਤ ਪਰ ਮੈਨੂੰ ਵਸੀਅਤ ਤਾਂ ਹੋਰ ਤਾਂ ਕਾਹੀ ਨਹੀਂ ਮੌਲਾ ਮੇਰੀ ਲਾਜ ਖੈਵੇਂ ਨਾ ਲੈ ਵਜੇ ਪਰ ਮੈਨੂੰ ਕਿਉਂ ਮੈਨੂੰ ਪਤਲੀ ਆਖਿਆ ਚਾਚਾ ਪਾਣੀ ਲਾਇਆ ਤੇ ਮੈਂ ਤੁਰਿਆ ਮੂੰ ਵਾਦਾ ਕਰਕੇ ਜੋ ਪਾਣੀ ਲਾਇਆ ਹੁਣ ਨਾ ਪਾਣੀ ਆਉਣਾ ਨਾ ਮੈਂ ਆਉਣਾ ਮੈਨੂੰ ਸ਼ਰਮ ਆਸ਼ ਪਰ ਮੈਨੂੰ ਠੀਕ ਹੈ ਜਿਵੇਂ ਤੇਰੀ ਮਰਜ਼ੀ ਦੂਆ ਮੇਰਾ ਮੌਲਾ ਤੁਸੀਂ ਤਕਲੀਫ ਨਾ ਕਰਿਆ ਮੇਰੀ ਲਾਸ਼ ਚਾਵਣ ਦੀ ਮੌਲਾ ਤੁਸੀਂ ਜ਼ਈਫ ਹੋ ਮੈਂ 32 ਸਾਲ ਦਾ ਕੜੀਆ ਦਾ ਹੋ ਸਕਦਾ ਮੇਰੀ ਲਾਸ਼ ਚਾਹੁੰਦਿਆਂ ਤੁਹਾਨੂੰ ਤਕਲੀਫ ਹੋ ਜੇ ਮੌਲਾ ਨਾ ਚਈ ਸਕੀ ਤਾਂ ਲਾਸ਼ ਰੱਖ ਛੋੜੇ ਤੇ ਆਖੇ ਚਾ ਖਾਲਿਕ ਮੇਰੀ ਅਮਾਨ ਤੇਰੇ ਹਵਾਲੇ ਜਿਸ ਲਈ ਮੇਰੇ ਆਕਾ ਨੇ ਗੱਲ ਕੀਤੀ ਪਰ ਮੈਂ ਅੱਛਾ ਮੈਂ ਤੇਰਾ ਆਖਾ ਮੰਨਿਆ ਮੈਂ ਕੁਝ ਮਜ਼ਦੂਰੀ ਕੀਤੀ ਹੈ
ਮੈਨੂੰ ਮਜ਼ਦੂਰੀ ਦੇ, ਜਿਹੜੀ ਮੈਂ ਤੇਰੀ ਦਾੜੀ ਸਾਫ ਕੀਤੀ, ਮੈਂ ਤੇਰੀਆਂ ਹੰਝੂ ਸਾਫ ਕੀਤੀਆਂ, ਇਸ ਦੀ ਮਜ਼ਦੂਰੀ। ਅੱਬਾਸ ਆਖਦਾ ਮੰਗੋ ਮੰਗੋ ਜੇ ਮੈਂ ਦੇ ਸਕਣਾ, ਪਰ ਮੈਂ ਤੈਨੂੰ ਦੇ ਸਕਣਾ ਹੈ, ਦੇ ਸਕਣਾ ਹੈ। ਕਿਬਲਾ ਫਿਰ ਫਰਮਾਇਓ ਕਿਹੜੀ ਸ਼ਾਇਦ, ਪਰ ਮੈਂ ਤੈਨੂੰ ਜਿਹੜੀ ਮੈਂ ਮਿਹਨਤ ਕੀਤੀ ਹੈ, ਮੈਨੂੰ ਸਦ ਮੇਰਾ ਫਿਰਾ, ਮੇਰਾ ਭਾਈ। ਇੱਕ ਵਾਰ ਤਾਂ ਅੱਖ ਨੂੰ ਟੀ ਗਈ ਤੇ ਆਖਣ ਲੱਗਿਆ ਕਿਹੜੇ ਮੂੰਹ ਨਾਲ ਸੱਦਾਂ, ਬਾਈ ਸੱਦੇ ਤੁਹਾਨੂੰ ਤਾਂ ਹਸਨ ਸੱਦੇ, ਬਾਈ ਸੱਦੇ ਤਜਾ ਤੁਹਾਨੂੰ ਹਮਾਮਾ ਹਨਫੀਆ ਸੱਦੇ, ਕਿਵੇਂ ਸੱਦਾ ਮੈਂ ਤਾਂ ਨੌਕਰ ਹਾਂ। ਪਰ ਮੈਂ ਜਵਾਬ ਦਾ ਪਿਆ ਭਾਈ ਸੱਦ, ਉਸ ਲੱਤਾਂ ਮੇਰੇ ਮੂੰਹ ਚ ਨਿਕਲਿਆ ਹਾਇਓ ਮੇਰਾ ਗਰੀਬ ਭਾਈ, ਇਮਾਮ ਕਰਕੇ ਪਰ ਮੈਂ ਜਨਮ ਮਰੀ ਜਾਈ। ਮੁਬਾਰਕ ਹੋਣੇ ਅੱਬਾਸ ਭਾਈ ਸੱਦੇ ਦਾ ਪਿਆ, ਸਾਈਨਾ ਦੀ ਇਹਨੇ ਸੱਦਿਆ ਦਾ ਪਿਆ, ਦੇ ਮੇਰੀ ਮੈਨੂੰ ਵੀ ਆਖੇ ਚ ਆਇਓ ਮੇਰੀ ਉਜੜੀ ਭਾਈ, ਜ਼ਿੰਦਗੀ ਬਾਕੀ ਮੁਲਾਕਾਤ ਬਾਕੀ ਫਿਲਹਾਲ ਰੱਬਾਨਾ ਤਕੱਬਲ ਮਿੰਨਾ ਮਿੰਨਾ ਕਾ ਅੰਤ ਸਮੀਰ ਅਲੀ ਅੱਲਾਹੁਮਾ